ਹੈਲੋ एवरीवन ਵੈਲਕਮ ਟੂ ਆਪਣਾ ਪੰਜਾਬ ਕਿਚਨ। ਤੇ ਅੱਜ ਅਸੀਂ ਕਿਚਨ ਦੇ ਵਿੱਚ ਬਣਾਵਾਂਗੇ ਬੱਚਿਆਂ ਲਈ ਕੁਇਕ ਬ੍ਰੇਕਫਾਸਟ ਰੈਸਿਪੀ ਜੋ ਕਿ ਅਸੀਂ ਸਕੂਲ ਵਿੱਚ ਟਿਫਨ ਦੇ ਵਿੱਚ ਵੀ ਦੇ ਸਕਦੇ ਹਾਂ, ਬਹੁਤ ਹੀ ਈਜ਼ੀ। ਤੇ ਇੱਥੇ ਮੈਂ ਲੈ ਲਿਆ ਇੱਕ ਉਬਲਿਆ ਹੋਇਆ ਆਲੂ ਤੇ ਇਹਨੂੰ ਅਸੀਂ ਮੈਸ਼ ਕਰ ਲਾਂਗੇ ਤੇ ਚਾਵਲਾਂ ਦਾ ਆਟਾ। ਤੇ ਪਹਿਲਾਂ ਅਸੀਂ ਆਲੂ ਮੈਸ਼ ਕਰ ਲਾਂਗੇ, ਫਿਰ ਉਹਦੇ ਵਿੱਚ ਐਡ ਕਰਾਂਗੇ ਚਾਵਲ ਦਾ ਆਟਾ। पोटैटो असी मैश कर ले, हुण इहदे विच ऐड करांगे नमक थोड़ा जिहा ते ब्लैक पैपर ते हुण ऐड करांगे चावल दा आटा 2 टेबल स्पून ते हुण असी इहनूं मिक्स कर लांगे जी। असी इस तरह चावल दा आटा पा के आलूआं नूं गुन लिया। हुण असी इहनूं रोल करांगे। ਇਹਨੂੰ ਅਸੀਂ ਦੋ ਪਾਰਟ ਦੇ ਵਿੱਚ ਡਿਵਾਈਡ ਕਰ ਲਿਆ ਤੇ ਹੁਣ ਅਸੀਂ ਇੱਕ ਪਾਰਟ ਨੂੰ ਪਹਿਲਾਂ ਰੋਲ ਕਰ ਲਾਂਗੇ। ਐਦਾਂ ਰੋਲ ਕਰ ਲੈਣਾ, ਫਿਰ ਹੁਣ ਅਸੀਂ ਇਸ ਨੂੰ ਨਾਈਫ ਨਾਲ ਕੱਟਾਂਗੇ। ਐਦਾਂ ਅਸੀਂ ਇਹਦੇ ਪਾਰਟਸ ਕਰ ਲਾਂਗੇ। ਇੱਕ ਪਾਰਟ ਅਸੀਂ ਐਦਾਂ ਲੈ ਕੇ ਫਿਰ ਇਹਦੇ ਉੱਪਰ ਫੋਕ ਨਾਲ ਡਿਜ਼ਾਈਨ ਬਣਾ ਦਾਂਗੇ। ਐਦਾਂ ਰਾਊਂਡ ਸ਼ੇਪ ਕਰਕੇ ਫੋਕ ਲੈ ਕੇ ਅਸੀਂ ਇਹਦੇ ਉੱਪਰ ਐਦਾਂ ਰੱਖ ਦਾਂਗੇ। ਇਹਦਾ डिजाइन बना देंगे। इदा असी सब दे उपर डिजाइन बना लांगे फोक ना। ते हुण असी इन्हां नूं पैन च थोड़ा शैलो फ्राई कर लांगे।